शेख साहब माशाल्लाह किन्ने हसमुख ने, यही इन्हां दी वजह है कि इत्थे माशाल्लाह देखो रश लगा है, माशाल्लाह देखो जोग दर जोग इत्थे आ रहे हैं, और देखो कि पैर रखने को माशाल्लाह इत्थे जगह नहीं है, तो पूरे पाकिस्तान नहीं, मैं खलोता हूं तुसी ए दिखा दी जी मेरा पैर। शेख साहब मुझे लगता है बाकी बाहों ते मुझे लगता लोग नहीं इन्ना खाते जिन्ना तुसी खाते हो माशाल्लाह। मिठिया मिठिया गल्लां खा लिया साडी सारी हो गई है, ठीक है जी, ते चमचे भी खा लेना यार, मैं लोगों को दसना चाहना वा कि छोले दे काम च भी कमाई हैगी है, सही है, जरूरी नहीं कि कपड़े दे काम ही कर सकदे छे, बंदा पेशा बदल भी सकदा अपना यार, अल्लाह दा इजाजत देने वाली है, जो मर्जी करो। हाँ भी अशर खुश हैं, शेख साहब सानू मिल गए ने, अच्छा शेख साहब मैनू पता लगा है कि तुसी चने पांदे पांदे जुगता भी मारदे हो। ओए बस यार लोग शोगल मेला लाउंदे आ, प्यार मुहब्बत आ जांदे, चल 10 मिनट हस के ले इधर, और की है अल्लाह माफ करे इत्थे रहना सारा कुछ, ते तुसी मैनू लगता भी पता लगा नकाब पा के बहुत बुरे लग रहे शुरू हो गई जुगता, ते मैनू पता लगा तुसी चने भी गिन के पांदे हो, ऐ कहना तुसी एक भी चना अगे नहीं जान देंदे, इस वजह है ਉਹ ਸਮਝ ਲਓ ਕਿ ਗੁਰਤੀ ਐਸੀ ਹੈ ਕਿ ਇੱਥੇ ਵਾਪਸ ਲੈ ਜਾਂਦੇ। ਸਹੀ ਹੈ ਜੀ, ਦੇਖ ਰਹੇ ਗਾਇਜ਼ ਤੁਸੀਂ ਸ਼ੇਖ ਸਾਹਿਬ ਮਾਸ਼ਾਅੱਲਾ ਕਿੰਨੇ ਹਸਮੁੱਖ ਨੇ, ਇਹੀ ਇਹਨਾਂ ਦੀ ਵਜ੍ਹਾ ਹੈ ਕਿ ਇੱਥੇ ਮਾਸ਼ਾਅੱਲਾ ਦੇਖੋ ਰਸ਼ ਲੱਗਾ ਹੈ, ਮਾਸ਼ਾਅੱਲਾ ਦੇਖੋ ਜੋਗ ਦਰ ਜੋਗ ਇੱਥੇ ਆ ਰਹੇ ਨੇ, ਔਰ ਦੇਖੋ ਕਿ ਪੈਰ ਰੱਖਣ ਨੂੰ ਮਾਸ਼ਾਅੱਲਾ ਇੱਥੇ ਜਗ੍ਹਾ ਨਹੀਂ ਹੈ, ਤੇ ਪੂਰੇ ਪਾਕਿਸਤਾਨ ਨਹੀਂ, ਮੈਂ ਖਲੋਤਾ ਹਾਂ ਤੁਸੀਂ ਇਹ ਦਿਖਾ ਦੀ ਜੀ ਮੇਰਾ ਪੈਰ। ਸ਼ੇਖ ਸਾਹਿਬ ਮੈਨੂੰ ਲੱਗਦਾ ਬਾਕੀ ਬਾਹਾਂ ਤੇ बड़ा जी मजा आ रहा जी, इत्थे आओ तुसी अपना एड्रेस दसो जी। साडा एड्रेस मेन जेड़ा मेन पुरानी दुकान साडी कारखाना बाजार मंदिर गली विच इंटर होंदे नाल दूसरी दुकान, अच्छा जी, इस तो अलावा कारखाना बाजार च या शहर दे एरिया च कोई दुकान नहीं साडी, अच्छा जी, ते दूसरी ब्रांच साडी मदीना टाउन बैंक मोड़ दे विच, बैंक मोड़ दे यानी कि चौंक दे विच, अच्छा जी, ते एक तीसरी जिहड़ी ब्रांच हुण असीं ओपन कीती आ स्टैलन रोड दे मैकडोनल्ड दे पिछले चौंक दे विच, आइडियल दे बिल्कुल नाल, अच्छा जी, अच्छा, चनाब टिक्का शॉप मशहूर हैगा, उस दुकान दे ते साडी तीसरी ब्रांच बनी, मैं कहना चाहांगा कि यार दूसरे तीसरे सारे बंदियां नूं साडे नाल यूज हो रहा, ਕਿ ਕੋਈ ਐਸਾ ਮਸ਼ੀਕ ਨਹੀਂ ਜਿਹਨਾਂ ਚੋਂ ਬਾਹਰ ਜਿਹੜੇ ਆ, ਕਿ ਸ਼ਹਿਰੀ ਤੋਂ ਇਲਾਵਾ ਆਮ ਦਿਨਾਂ ਦੇ ਵਿੱਚ ਮਾਸ਼ਾਅੱਲਾ ਨਾਸ਼ਤਾ ਹੀ ਲੱਗਦਾ ਇੱਥੇ, ਨਹੀਂ ਖਾਦਾ ਵੀ ਲਾਉਂਦੇ ਹੋਰ ਮਾਮਾ ਬੇਸਿਕਲੀ ਨਾ ਰੋਦੇ ਰੋਦੇ ਚਨੇ ਵੇਚਦੇ ਆ, ਅੱਗੇ ਅੱਗੇ ਵੀ ਇੱਦਾਂ ਲੁੱਟਦੇ ਆ, ਸਹੀ ਹੈ ਬਾਬਾ ਜੀ, ਸ਼ੇਖਾ ਦੇ ਮੰਦਰ ਗਲੀ ਦੇ ਵਿੱਚ ਬਾਊ ਜੀ, ਅੱਛਾ ਸ਼ੇਖਾ ਨਾਲ ਲੋ ਸ਼ੇਖ ਸਾਹਿਬ, ਸ਼ੇਖ ਦੇ ਕੱਪੜਾ ਵੇਚਦੇ ਤੁਸੀਂ ਚਨੇ ਵਿੱਚ ਹੀ ਜਾਂਦੇ, ਅੱਜੇ ਕਰ ਯਾਰ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਛੋਲਿਆਂ ਦੇ ਕੰਮ 'ਚ ਵੀ ਕਮਾਈ ਹੈਗੀ ਹੈ, ਸਹੀ ਹੈ, ਜ਼ਰੂਰੀ ਨਹੀਂ ਕਿ ਕੱਪੜੇ ਦੇ ਕੰਮ ਹੀ ਕਰ ਸਕਦੇ ਛੇ, ਬੰਦਾ ਪੇਸ਼ਾ ਬਦਲ ਵੀ ਸਕਦਾ ਆਪਣਾ ਯਾਰ, ਅੱਲਾਹ ਦਾ ਇਜਾਜ਼ਤ ਦੇਣ ਵਾਲੀ ਹੈ, ਜੋ ਮਰਜ਼ੀ ਕਰੋ, ਸਹੀ ਹੈ।
ਕਿਸੇ ਵੀ ਕੰਮ 'ਚ ਕੋਈ ਕੋਈ ਟੈਨਸ਼ਨ ਨਹੀਂ ਹੈ, ਟੈਨਸ਼ਨ ਨਹੀਂ ਹੈਗੀ ਯਾਰ ਸਾਨੂੰ ਬਸ। ਔਰ ਆ ਕੇ ਨਾਸ਼ਤੇ ਅਕਸਰ ਨਾ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਆ ਉਹ ਪਹਿਲਾਂ ਕੀ ਕਰ ਰਹੀ ਹੈ, ਉਹ ਕਹਿੰਦੀ ਲੈ ਨਾਸ਼ਤਾ ਸਾਡੇ ਵੱਡੇ ਨਾਸ਼ਤਾ ਵੀ ਇਹਦੇ ਲੈ, ਅਸੀਂ ਨਹੀਂ ਕਰਦੇ ਰੇੜੀਆਂ, ਅਸੀਂ ਨਹੀਂ ਲਾਉਣੀਆਂ, ਅਸੀਂ ਨਹੀਂ ਇਹ ਕਰਨਾ। ਉਹਨਾਂ ਦਾ ਸ਼ੁਕਰ ਆ ਟੈਨਸ਼ਨ ਨਹੀਂ ਲਈ। ਸਾਡੇ ਦਾਦਾ ਜੀ ਨੇ ਕਿਹਾ ਭਾਈ ਆਹ ਤੇਰੀ ਦੁਕਾਨ ਆ, ਆਹ ਤੇਰਾ ਤੂੰ ਸਾਹਮਣਾ ਤੇਰਾ ਕੰਮ ਆ। ਮੇਰੇ ਪਾਸ ਸਾਨੂੰ ਫੋਦੇ ਨੂੰ 21 ਸਾਲ ਹੋ ਗਏ ਆ। ਪਹਿਲਾਂ ਪੁੰਜੇ ਬੈਠੇ ਵੇਚਦੇ ਹੁੰਦੇ ਸੀ, ਪਹਿਲੇ ਅਸੀਂ ਸੀਟਾਂ ਬਿਲਕੁਲ ਥੱਲੇ ਸਮਝ ਲਓ ਚੌਂਕੀਆਂ 'ਤੇ ਬਹਿ ਕੇ ਵੇਚੇ ਜਾਂਦੇ। ਸਹੀ, ਅੱਲਾਹ ਤਾਲਾ ਨੇ ਇੰਨੀ ਇੱਜ਼ਤ ਦਿੱਤੀ ਕਿ ਦੁਕਾਨ ਦੇ ਦਿੱਤੀ, ਨੀਚੇ ਬੇਸਮੈਂਟ ਬਣੀ, ਜਾਂ ਹਰ ਚੀਜ਼ ਅੱਲਾਹ ਤਾਲਾ ਨੇ ਈਜ਼ੀ ਕਰ ਦਿੱਤਾ। ਅਲਹਮਦੁਲਿਲਾ, ਸ਼ੁਕਰ ਅੱਲਾਹ ਪਾਕ ਦਾ। ਟੈਨਸ਼ਨ ਨਹੀਂ, ਕਦੀ ਇਹ ਸੋਚਿਆ ਹੀ ਨਹੀਂ ਕਿ ਅਸੀਂ ਚਨੇ ਵੇਚਦੇ ਹਾਂ। ਅੱਲਾਹ ਕਹਿੰਦਾ ਜੇ ਤੁਸੀਂ ਚਨੇ ਵੇਚਦੇ ਪਏ ਹੋ ਤਾਂ ਮੈਂ ਕਹਿੰਦਾ ਹਰ ਬੰਦੇ ਨੂੰ ਚਨੇ ਹੀ ਵੇਚਣੇ ਚਾਹੀਦੇ ਨੇ। ਮੈਂ ਇੱਥੇ ਆ ਕੇ ਜੋ ਮਾਸ਼ਾਅੱਲਾ ਨਿਜ਼ਾਮ ਵੇਖਿਆ ਸਾਡੇ ਵੱਲ ਦੇਖ ਕੇ ਭਾ ਸਹੀ, ਬੇਸਿਕਲੀ ਸਾਨੂੰ ਦੱਸਾਂ ਕੋਈ ਵੀ ਨਹੀਂ ਸੀ ਲਾਉਂਦਾ ਹੁੰਦਾ ਇੱਥੇ। ਅਸੀਂ ਸ਼ੁਰੂ ਕੀਤਾ 8 ਸਾਲ ਹੋ ਗਏ ਅਸੀਂ ਸ਼ੁਰੂ ਕੀਤਾ, ਉਸ ਤੋਂ ਬਾਅਦ ਮਜ਼ੀਦ ਅਗਲੇ ਸਾਲ ਕਿਸੇ ਹੋਰ ਦੇ ਨਾਲ ਆ ਗਏ। ਫਿਰ ਅਸੀਂ ਕਿ ਇਸ ਚੀਜ਼ ਦੀ ਟੈਨਸ਼ਨ ਨਹੀਂ ਹੈ ਕਿ ਕਿਉਂ ਲਾਏ, ਪਰ ਸਾਡਾ ਨਾਂ ਨਾ ਯੂਜ਼ ਕਰਨ ਸਾਨੂੰ ਇਸ ਚੀਜ਼ ਦੀ ਤਕਲੀਫ ਹੁੰਦੀ। ਮੈਂ ਉਹੀ ਕਹਿ ਰਿਹਾ, ਓਏ ਅਸੀਂ ਬੇਸਿਕਲੀ ਸੀ ਅੰਦਰ ਹੀ ਲਗਾ ਲਿਆ, ਅਸੀਂ ਬਾਹਰ ਲਾਉਣਾ ਹੀ ਬੰਦ ਕਰ ਦਿੱਤਾ ਕਿ ਬਾਹਰ ਸਾਡੀ ਲੜਾਈ ਨਹੀਂ ਸੀ ਮੁੱਕਦੀ। ਸਹੀ ਹੈ, ਕਦੀ ਕਹਿੰਦਾ ਸਾਡੇ ਗਾਹਕ ਆ, ਉਹ ਕਹਿੰਦਾ ਸਾਡੇ ਗਾਹਕ ਆ। ਅਸੀਂ ਇਸ ਕੰਮ ਨੂੰ ਖਤਮ ਕਰਨ ਦੀ ਰਿਹਾ, ਅਸੀਂ ਮਾਰਕੀਟ ਚਲਾ ਰਹੇ ਕਿਉਂਕਿ ਸਾਨੂੰ ਮਾਰਕੀਟ ਦੀ ਟੈਨਸ਼ਨ ਕੋਈ ਨਹੀਂ ਹੈ, ਪੂਰੀ ਮਾਰਕੀਟ ਸਾਡੀ ਨਾਲ ਆ। ਸਹੀ ਹੈ, ਇਹ ਟੈਨਸ਼ਨ ਵਾਲੀ ਗੱਲ ਹੀ ਕੋਈ ਨਹੀਂ। ਜਿੱਥੇ ਮਰਜ਼ੀ ਅਸੀਂ ਬਹਿ ਜਾਈਏ, ਜੇ ਅਸੀਂ ਮਰਜ਼ੀ ਦੁਕਾਨ ਖਿਲਾ ਲਈਏ ਹੁਣ ਵੀ ਸਾਨੂੰ ਪੂਰੀ ਆਵਾਜ਼ ਆ, ਕੋਈ ਟੈਨਸ਼ਨ ਨਹੀਂ ਹੈਗੀ। ਦੁਕਾਨ ਦਾ ਜਿਹੜਾ ਮੇਨ ਨਾਮ ਆ ਸ਼ੇਖ ਮੁਰਗ ਚਨੇ ਆ, ਅਤੇ ਸ਼ੇਖ ਚਨੇ ਵਾਲੇ ਦੇ ਹਵਾਲੇ ਨਾਲ ਅਸੀਂ ਜਾਣੇ ਜਾਂਦੇ ਹਾਂ। ਸ਼ੇਖ ਜੀ ਕੋਈ ਨਹੀਂ ਹੈਗਾ, ਜੀ ਵਾਲਾ ਲਫ਼ਜ਼ ਨਹੀਂ ਹੈ ਸਾਡੇ ਦੁਕਾਨ। ਜੇ ਸ਼ੇਖ ਜੀ ਲਿਖਾਇਆ ਹੋਇਆ ਲੋਕਾਂ ਨੇ ਨਾ, ਉਹ ਸਾਡੀ ਦੁਕਾਨ ਦਾ ਨਹੀਂ ਆ। ਸਾਡੇ ਆ ਸ਼ੇਖ ਮੁਰਗ ਚਨੇ, ਅਤੇ ਸ਼ੇਖ ਚਨੇ ਵਾਲਾ ਅਸੀਂ ਮਸ਼ਹੂਰ ਆ, ਯਾਨੀ ਕਿ ਸ਼ੇਖ ਚਨੇ ਵਾਲਾ ਜਿਹਨੂੰ ਬੋਲਦੇ ਸ਼ੇਖ ਚਨੇ ਵਾਲਾ। ਕਾਰਖਾਨਾ ਬਾਜ਼ਾਰ ਵੜਦੇ ਨਾਲ ਹੀ ਖੱਬਿਆ ਤੇ ਪਹਿਲੀ ਗਲੀ, ਪਹਿਲੀ ਗਲੀ ਸੁਤਲ ਮੰਡੀ ਦੇ ਸਾਹਮਣੇ ਗਲੀ, ਕਿਤੇ ਹੋਰ ਨਹੀਂ ਜਾਣਾ ਤੁਸੀਂ। ਆ ਕੈਮਰੇ ਵਾਲਾ ਭਾਈ ਆਪਣਾ ਹੀ ਆ ਨਾ, ਆਪਣਾ ਹੀ ਆ, ਆਪਣਾ ਵਿਆਪੀ ਆ, ਪਿੱਛੋਂ ਖਿੱਚਣ ਦੇ ਆ ਬਸ। ਇਹ ਪਤਾ ਨਹੀਂ ਤੁਹਾਨੂੰ ਉੱਥੇ ਇਸ਼ਾਰੇ ਕਰੀ ਜਾਂਦਾ ਗੰਦੇ ਗੰਦੇ ਕਰਦੇ। ਤੁਸੀਂ ਫਲੈਕਸ ਤੇ ਤਸਵੀਰ ਲਾਣੀ, ਫਲੈਕਸ ਤੇ ਤੁਸੀਂ ਆਇਓਗੇ? ਇਹ ਗੱਲ ਮੈਂ ਜਹਾਜ਼ ਆ ਜਾਵਾਂਗਾ ਆਪ ਹੀ ਫਲੈਕਸ ਤੇ। ਕਿਆ ਬਾਤ ਹੈ ਸ਼ੇਖ ਸਾਹਿਬ, ਸ਼ੇਖ ਸਾਹਿਬ ਤੁਹਾਡੇ ਜਿਹੜੇ ਚਣੇ ਹੈਗੇ ਆ ਤੁਸੀਂ ਖੁਦ ਖਾਂਦੇ ਹੋਣੇ ਅੱਧੇ ਤੇ ਵੈਸੇ ਮੁੱਕ ਜਾਂਦੇ ਹੋਣੇ? ਅਸੀਂ ਬਣਾਈਦੇ ਡਬਲ ਆ। ਮਜ਼ੇ ਗਿਆ ਤੂੰ ਗਾਈ, ਬਹੁਤ ਹੀ ਮਜ਼ੇਦਾਰ ਚਨੇ ਆ, ਜੈਸਾ ਸੁਣਾ ਤਾਂ ਵੈਸੇ ਪਾਇਆ। ਹਾਂ ਵੀ ਆਸ਼ਨ ਮਜ਼ਾ ਆ ਰਿਹਾ ਤੋ ਗਾਈ ਦਾ ਹਮ ਕਰਨੇ ਲੱਗੇ ਹਾਂ ਸੈਰੀ। ਅਗਰ ਆਪਕੋ ਇਹ ਵੀਡੀਓ ਅੱਛੀ ਲੱਗੇ ਇਸ ਵੀਡੀਓ ਕੋ ਲਾਈਕ ਸ਼ੇਅਰ ਕਰ ਦੀਜੀਏਗਾ, ਮੇਰੇ ਚੈਨਲ ਕੋ ਸਬਸਕ੍ਰਾਈਬ ਕਰ ਦੀਜੀਏਗਾ, ਮੈਂ ਆਪਕੇ ਲਈ ਐਸੀ ਹੋਰ ਇੰਟਰਸਟਿੰਗ ਵੀਡੀਓਜ਼ ਲੈ ਕੇ ਆਤਾ ਰਹੂੰਗਾ। ਆਪਣਾ ਬਹੁਤ ਬਹੁਤ ਖਿਆਲ ਰੱਖੇ, ਮੇਰੀ ਦੁਆ ਮੈਂ ਯਾਦ ਰੱਖੇ। ਆਜ ਕੇ ਲਈ ਇਤਨਾ ਹੀ, ਅੱਲਾ ਹਾਫਿਜ਼।